ਬਹੁਤ ਦੇਰ ਨਾਲ ਪਰਫਾਰਮ ਕਰ ਰਹੇ ਹਾਂ ਸਪੈਸ਼ਲੀ ਜੈਪੁਰ ਜੈਪੁਰ ਇਸ ਤੋਂ ਅਸੀਂ ਸ਼ੋਅਜ਼ ਕਰਨ ਦੇ ਲਈ ਆਉਂਦੇ ਰਹਿੰਦੇ ਹਾਂ ਪਰ ਪਿਛਲੀ ਵਾਰ ਜਿਹੜਾ ਜੈਪੁਰ ਕ੍ਰੋਸ ਪਲੇਟ ਹੋਇਆ ਸੀ ਉਦੋਂ ਮੈਂ ਆ ਨਹੀਂ ਪਾਇਆ ਸੀ ਮੈਂ ਤੈਨੂੰ ਬਹੁਤ ਤੁਹਾਨੂੰ ਅਸੀਂ ਬਹੁਤ ਮਿਸ ਕੀਤਾ ਸੀ ਵੀਡੀਓਜ਼ ਦੇਖ ਕੇ ਸੋ ਬੜੀ ਐਕਸਾਈਟਡ ਹਾਂ ਅੱਜ ਅਸੀਂ ਪਰਫਾਰਮ ਕਰਨ ਦੇ ਲਈ ਸੇਮ ਕਰਾਊਂਡ ਬਹੁਤ ਦੇਰ ਦਾ ਗਾਣਾ ਬਣਿਆ ਸੀਗਾ ਬਹੁਤ ਵੇਟ ਸੀ ਮੈਨੂੰ ਖੁਦ ਇਸ ਗਾਣੇ ਸਪੈਸ਼ਲੀ ਨੇਹਾ ਨਾਲ ਮੇਰਾ ਪਹਿਲਾ ਗਾਣਾ ਸੀਗਾ ਇਸ ਤੋਂ ਪਹਿਲਾਂ ਅਸੀਂ ਗਾਣਾ ਕੀਤਾ ਫਿਲਮ ਦੇ ਵਿੱਚ ਅਤੇ ਬਹੁਤ ਟਾਈਮ ਸਾਡਾ ਪਲਾਨ ਚੱਲ ਰਿਹਾ ਸੀ ਗਾਣਾ ਕਰੀਏ ਸੋ ਮੈਨੂੰ ਵੇਟ ਸੀ ਕਿ ਗਾਣਾ ਕਦੋਂ ਰਿਲੀਜ਼ ਹੋਵੇ ਜਿਹੜਾ ਤੇਰਾ ਪਾਇਆ